بسم اللہ الرحمن الرحیم۔ السلام علیکم ناظرین، تمام دوست احباب کو فارمنگ اینڈ بزنس آئیڈیاز میں فراز عباس کی جانب سے خوش آمدید۔ دوستو، اس وقت ایک نئے شروع ہونے والے کٹا فارم پر موجود ہوں۔ ماشاءاللہ حاجی طارق صدیقی صاحب کا یہ کٹا فارم ہے۔ حاجی صاحب نے 20 دن پہلے یہ جو کٹا فارم ہے یہ شروع کیا ہے، تو آج کی اس ویڈیو میں حاجی صاحب سے معلوم کیا جائے گا کہ انہوں نے یہ جانور کہاں سے خریدے، کتنے میں خریدے، ان کی کیا عمر تھی اور کتنا عرصہ یہ ان کو فارم پر رکھیں گے، ان کو کیا کھلاتے پلاتے ہیں، ان پر کتنا خرچہ آ جاتا ہے اور یہ جو جانور ہیں یہ کتنے کے فروخت ہو جائیں گے۔ ویڈیو بہت قیمتی اور اہم ہے، مکمل لازمی دیکھیں، انشاءاللہ عزوجل فائدہ ضرور ہوگا۔ اگر کوئی بھائی حاجی صاحب سے جانور خریدنا چاہتا ہے یا ان سے کٹا فارمنگ کے متعلق کوئی معلومات حاصل کرنا چاہتا ہے تو میں حاجی صاحب کا نمبر سکرین پر شو کر دوں گا، آپ ان سے رابطہ بھی کر سکتے ہیں۔ تو چلیے اسٹارٹ کرتے ہیں آج کا اپنا یہ انٹرویو۔ السلام علیکم۔ وعلیکم السلام ورحمۃ اللہ۔ سر کی حال ہے؟ الحمدللہ۔ سب تو پہلے اپنا تعارف کروا دیو۔ میرا نام طارق صدیقی۔ اے سر، تسی کنے عرصے تو کٹا فارمنگ کر دیو پے؟ یہ تقریبا ہی نواں شروع کیتا ہے، تقریبا ہنوں 20 دن ہوئے نے کام شروع کیتے ہیں۔ الحمدللہ بڑا بہترین کام شروع ہے تے جانور بھی صحت مند، اللہ کا بڑا شکر۔ تے فیڈ لانے ہیں، پھر دوویں ٹائم فیڈ لائی دی ہے، ادھی بوری صبح ادھی شام نو، اج فیڈ ودھا دتی ہے۔ ٹھیک ہے، ماشاءاللہ جانور تہاڈے سر نظر ہوندے نے پے، انہاں دی گروتھ اچھی ہے۔ اس ٹائم کنے جانور جے؟ ساڈے کول اس ٹائم 32 جانور نے جڑے کرے چ موجود نے شیڈ وچ۔ اچھا، اے جڑے کٹے تسی لے کے آئے ہو، انہاں دی کوئی نسل ہے دیسی نے یا کیڑے نے؟ یہ پھر کوئی نسلی نے وچ دیسی وی نے، مکس ہے سارا۔ اچھا، مکس کٹے لے کے آئے ہو۔ کیڑی منڈی تو سر خریدے نے؟ شاہکوٹ منڈی۔ اے کدے ضلع کیڑا ہے شاہکوٹ منڈی دا؟ شاہکوٹ ضلع گجرات۔ ضلع گجرات۔ تے سر تسی جانور ایک دن ہی خریدے ہن سارے؟ ہاں، ایکو دن ایکو منڈی جاؤں سارے، کوئی 14 تین تین چار چار مختلف آدمیاں کو لے گئے خریدے۔ ٹھیک ہے، اے جڑے تسی سر جانور خریدے نے وزن دے حساب نال خریدے نے یا عمر دے حساب نال؟ اے عمر دے حساب نال خریدے نے۔ فی الحال ایتھے آ کے تے وزن دی گروتھ کافی ہو گئی ہے، نہ 20 دنوں دے وچ بہت وزن ہو گیا نال، انشاءاللہ بہت ودھ گئے نے جی۔ لے نال ایک کنی کنی عمر دے تسی خریدے نے؟ تقریبا 6 مہینے 7 مہینے تے تقریبا کوئی 8-9 مہینے تک وچ مکس ہے۔ 7 مہینے تو لے کے 9 مہینے تک؟ 10-11 مہینے تک میکسیمم جڑے نے۔ ٹھیک ہے، عمر دا تھوڑا بہت فرق ہے، 19 دا ہی فرق ہے۔ 19 دا فرق ہے۔ اے ٹوٹل جانور 32 دسے جے؟ ہاں 32 نے۔ اے سر 32 جانور تانوں ایتھے پہنچ کنے کی دی پے گئی ہے؟ پہنچ سانوں تقریبا ایک جانور ایوریج اسی کڈی ہے تے 19,500 دا، یا تقریبا تھوڑا زیادہ ہی ہے۔ اچھا، 19,500-20,000 ایوریج ایک جانور۔ ٹھیک ہے، تہاڈا مین مقصد کٹے خریدن دا اے وے کہ تسی گوشت مقصد واسطے انہاں نوں تیار کردے ہو؟ ہاں جی، گوشت واسطے، کیونکہ گوشت دی پاکستان وچ بہت کمی، اس واسطے آ شروع کیتا تھا کہ گوشت دی کمی پوری ہوے تے اپنا بزنس وی رہے۔ ماشاءاللہ۔ تے تسی کنے مہینے انہاں نوں اپنے فارم تے رکھ کے سیل کرو دے؟ اے تقریبا 3 مہینے دا پروسیجر ہے، اس تو بعد انشاءاللہ اے دی سیل جڑی نہ شروع کر دیاں گے۔ تے سیل دا کی سوچیا، کیڑی جگہ تے کرو دے؟ سلاٹر ہاؤس آپشن ہے، یا اللہ کرے ہاڈی جڑی ویڈیو ہے بندی ہے پئی ادا بھی تہن انشاءاللہ فائدہ ہوئے دا، یا قصائی بھی ہوندے نے، تسی ویسے کی سوچیا؟ ساڈا ارادہ تے ہر جگہ تے ہی ہے، سلاٹر ہاؤس وی ہے تے قصائی وی، جڑے مطلب کہ ویاہ شادیاں وچ جڑے وی دستیاب ہون تے تینا مہینے دے بعد تے اوتھے وی اسی رابطہ کام کر لاں گے انشاءاللہ۔ آئی صاحب، تسی اپنے جانوراں دی روٹین کی رکھی ہے؟ روزانہ انہاں نوں کی کھلاندے پلاندے ہو پے،
ਚਾਰਾ ਤੂੜੀ ਵੰਡਾ ਵਗੈਰਾ ਇਹ ਸਾਰਾ ਦੱਸੋ। ਹਾਂ, ਤੂੜੀ ਦੇ ਵਿੱਚ ਥੋੜ੍ਹਾ ਜਿਹਾ ਹਰਾ ਲਾਈ ਦਾ ਵੇ, ਉਸ ਤੋਂ ਬਾਅਦ ਵੰਡਾ ਨਾਲ ਲਾਈ ਦਾ ਵੇ, ਇਹ ਤਕਰੀਬਨ ਅੱਧਾ ਕਿਲੋ ਇੱਕ ਜਾਨਵਰ ਨੂੰ ਵੱਡਾ ਫਿਲਹਾਲ। ਅੱਜ ਤੋਂ ਅਸੀਂ ਕੋਈ ਥੋੜ੍ਹਾ ਜਿਹਾ ਵਧਾਇਆ, ਅੱਧਾ ਕਿਲੋ ਤੋਂ ਜ਼ਿਆਦਾ 600 ਗ੍ਰਾਮ ਜਾਂ ਤਕਰੀਬਨ ਇੱਕ ਜਾਨਵਰ ਦਾ ਕਰ ਛੱਡਿਆ ਦਿਹਾੜੀ ਦਾ। ਅੱਛਾ, ਇਹ ਜਿਹੜਾ 600 ਗ੍ਰਾਮ ਹੈ ਇਹ ਇੱਕ ਟਾਈਮ ਦੇ ਰਹੇ ਹੋ ਜਾਂ ਦੋ ਟਾਈਮ? ਦੋਨੋਂ ਟਾਈਮ ਮਿਲਾ ਕੇ। ਸੁਬਾਹ ਕਿੰਨੇ ਗ੍ਰਾਮ ਤੇ ਸ਼ਾਮੀ ਕਿੰਨੇ ਗ੍ਰਾਮ? 300 ਗ੍ਰਾਮ ਸੁਬਾਹ ਦੇ, 300 ਗ੍ਰਾਮ ਸ਼ਾਮ ਨੂੰ, ਯਾਨੀ ਟੋਟਲ 600 ਗ੍ਰਾਮ। ਸਰ ਇਹ ਜਿਹੜਾ ਵੰਡਾ ਤੁਸੀਂ ਇਹਨਾਂ ਨੂੰ ਖਿਲਾਉਂਦੇ ਹੋ ਪੇ ਕਿਸੇ ਕੰਪਨੀ ਦਾ ਜਾਂ ਹਾਈਟੈਕ ਕੰਪਨੀ ਦਾ? ਹਾਈਟੈਕ ਕੰਪਨੀ ਦਾ। ਤੇ ਰੋਜ਼ਾਨਾ ਉਹਨਾਂ ਨੂੰ ਕਿੰਨੀ ਤੂੜੀ ਤੇ ਕਿੰਨਾ ਜਿਹੜਾ ਸਬਜ਼ ਚਾਰਾ ਉਹ ਖਿਲਾ ਰਹੇ ਹੋ? ਇਹ ਸਬਜ਼ ਚਾਰਾ ਤਕਰੀਬਨ ਕੋਈ ਮਨ ਦੇ ਕਰੀਬ ਕਰੀਬ ਹੋ ਜਾਂਦਾ ਵੇ। ਇਹ ਕਿੰਨੇ ਜਾਨਵਰਾਂ ਵਾਸਤੇ? ਇਹ 32 ਜਾਨਵਰ ਜਿਹੜੇ ਨੇ। ਇਹ ਸਬਜ਼ ਚਾਰਾ ਮਣ 32 ਜਾਨਵਰਾਂ ਵਾਸਤੇ? ਇਹ ਜਿਹੜਾ ਇੱਕ ਟਾਈਮ ਦਾ ਤੂੜੀ ਜਿਹੜੀ ਨਾ ਉਹ ਤਕਰੀਬਨ 1.5 ਮਣ ਹੋ ਜਾਂਦੀ ਇੱਕ ਟਾਈਮ ਦੀ। ਇੱਕ ਟਾਈਮ ਦੀ, ਯਾਨੀ ਕਿ ਰੋਜ਼ਾਨਾ 2 ਮਣ ਸਬਜ਼ ਚਾਰਾ ਤੇ 3 ਮਣ ਤੂੜੀ ਤੇ ਸਵਾ ਬੋਰੀ ਜਿਹੜੇ ਨਾ ਉਹ ਫੀਡ ਫੀ ਕਟਾ 600 ਗ੍ਰਾਮ ਜਿਹੜਾ ਫੀਡ ਹੈ। ਅੱਛਾ ਆਈ ਸਾਹਿਬ, ਬੜਾ ਅਹਿਮ ਸਵਾਲ ਪੁੱਛਣ ਲੱਗਾ, ਰੋਜ਼ਾਨਾ ਦਾ ਇੱਕ ਜਾਨਵਰ ਜਾਂ ਸਾਰੇ ਜਾਨਵਰਾਂ ਤੇ ਕਿੰਨਾ ਖਰਚਾ ਹੁੰਦਾ ਪਿਆ? ਇੱਕ ਜਾਨਵਰ ਤੋਂ ਤਕਰੀਬਨ 150 ਰੁਪਇਆ ਸਾਰਾ ਖਰਚਾ ਮਿਲਾ ਕੇ ਤਕਰੀਬਨ ਆ ਰਿਹਾ। ਇਹ ਸਿਰਫ ਖੁਰਾਕ ਦਾ ਤੇ ਫੀਡ ਫੀਡ ਤੂੜੀ ਛੂੜੀ ਜਿਹੜਾ ਵਣ ਹਾਰਾ ਜਿਹੜਾ ਪਾਈ ਦਾ ਸਟਾਲ ਛੂੜਾ, ਇਹ ਸਾਰਾ ਖਰਚਾ 150 ਤਕਰੀਬਨ ਪੈ ਰਿਹਾ। ਅਤੇ ਇਹਨਾਂ ਦੀ ਕੋਈ ਵੈਕਸੀਨ ਵਗੈਰਾ ਵੀ ਕਰਾਈ ਜੇ? ਵੈਕਸੀਨ ਕਰਾਈ ਹੈ, ਸਰਕਾਰੀ ਡਾਕਟਰ ਕੋਲ ਕਰਾਈ ਹੈ, ਕੁਝ ਆਪੇ ਵੀ ਕੀਤੀ ਸੀ ਅਤੇ ਉਹ ਬਾਕਾਇਦਗੀ ਨਾਲ ਉਹਨਾਂ ਹੁਣ ਤੁਹਾਨੂੰ ਟਾਈਮ ਵੀ ਦਿੱਤਾ ਹੈ। ਨੈਕਸਟ ਵੈਕਸੀਨ ਇਹਨਾਂ ਦੀ ਮੁੱਖਰ ਦੀ ਹੋਣੀ ਹੈ, ਉਹ ਨੈਕਸਟ ਮੰਥ 'ਤੇ ਹੋਣੀ ਹੈ। ਇਹ 1 ਮਹੀਨੇ ਤੋਂ ਬਾਅਦ? ਹਾਂ, 1 ਮਹੀਨੇ ਤੋਂ ਬਾਅਦ। ਅਤੇ ਉਹ ਡਾਕਟਰ ਨੇ ਸਾਨੂੰ ਟਾਈਮ ਦਿੱਤਾ ਵੀ ਆ ਕੇ ਕਰਕੇ ਜਾਣਗਾ, ਉਹ ਸਰਕਾਰੀ ਮਹਿਕਮਾ ਸਾਡਾ ਤਾਵਨ ਕਰਦਾ ਵਾ। ਚਲੋ ਸਰ, ਬੜੀ ਅੱਛੀ ਗੱਲ ਹੈ। ਅਤੇ ਜਦੋਂ ਤੁਸੀਂ ਮੰਡੀ ਤੋਂ ਲੈ ਕੇ ਜਾਨਵਰ ਆਪਣੇ ਫਾਰਮ 'ਤੇ ਆਏ ਹੋ, ਜਾਨਵਰਾਂ ਨੂੰ ਪਾਣੀ ਲੱਗਦਾ ਮਸਲਾ ਹੋਈ ਜਾਂਦਾ, ਉਹਦਾ ਕੋਈ ਹੱਲ ਕੀਤਾ ਹਜੇ? ਉਹਨੇ ਵੈਕਸੀਨ ਕੀਤੀ ਸੀ ਆਉਂਦੇ ਸਾਰ, 5 ਗ੍ਰਾਮ ਦਾ ਇੰਜੈਕਸ਼ਨ ਦਿੱਤਾ ਸੀ ਇਹਨਾਂ ਨੂੰ, ਖੁਦ ਦਿੱਤਾ ਸੀ ਉਹ ਆਉਂਦੇ ਸਾਰ ਹੀ, ਅਤੇ ਉਹਨਾਂ ਫਿਰ ਆ ਕੇ ਸ਼ੈੱਡ 'ਚ ਛੱਡਿਆ ਸੀ ਬਾਅਦ ਵਿੱਚ, ਤਾਂ ਕਿ ਇਹਨਾਂ ਦੇ ਕੋਈ ਬਿਮਾਰੀ ਜਿਹੜੀ ਨਾ ਨਹੀਂ, ਇਨਸ਼ਾਅੱਲਾ ਕੋਈ ਬਿਮਾਰੀ ਕਿਸੇ ਵੀ ਜਾਨਵਰ ਨੂੰ ਹਾਲੇ ਤੀਕਰ ਤੁਹਾਨੂੰ ਤਕਲੀਫ ਨਹੀਂ ਆਈ। ਸਰ ਅੱਲਾਹ ਪਾਕ ਮਹਿਫੂਜ਼ ਹੀ ਰੱਖੇ। ਅਤੇ 32 ਜਾਨਵਰਾਂ ਨੂੰ ਕਿੰਨੇ ਬੰਦੇ ਸੰਭਾਲਦੇ ਨੇ ਪਏ? ਇਹ ਤਕਰੀਬਨ 1 ਹੀ ਬੰਦੇ ਦੀ ਜ਼ਿੰਮੇਵਾਰੀ ਹੈ, ਇੱਥੇ ਉਹ ਹੀ ਕਰਦਾ। ਇਹ ਉਹ ਮੁਲਾਜ਼ਮ ਰੱਖਿਆ ਜੀ? ਮੁਲਾਜ਼ਮ ਵੀ ਇਹ ਸਮਝੋ ਭਾਈ ਹੈ ਆਪਣਾ, ਮੁਲਾਜ਼ਮ ਕੀ ਹੈ, ਭਲਾਈ ਭਾਈ ਉਹ ਹਕੀਮ, ਅਤੇ ਉਹ ਆਪਣਾ ਦੇਖਭਾਲ ਕਰ ਲੈਂਦਾ, ਕਦੀ ਕਦੀ ਆਪ ਵੀ ਅਸੀਂ ਆ ਜਾਂਦੇ ਵਿੱਚ। ਇਹ ਇੱਕ ਬੰਦਾ 32 ਜਾਨਵਰਾਂ ਨੂੰ ਆਸਾਨੀ ਨਾਲ ਸੰਭਾਲ ਲੈਂਦਾ? ਸੰਭਾਲਣਾ, ਕਿਉਂਕਿ ਇਹਨਾਂ ਦਾ ਬੰਨਣ ਦਾ ਕੋਈ ਖੋਲ੍ਹਣ ਦਾ ਕੋਈ ਇਹਨਾਂ ਤਲਕ ਨਹੀਂ ਹੈ, ਫਰੀ ਨੇ ਅਸਲ ਸੀ, ਆਪੀ ਪਾਣੀ ਪੀਂਦੇ ਨੇ ਜਾ ਕੇ, ਆਪੀ ਨਾਲ ਜੋ ਫੀਡ ਆਏ ਉਸਨੇ ਹਾਂ ਦੂੜ ਖੁੱਲੀ ਜੇ ਨਾ ਫੀਡ ਪਾ ਦੇਣੀ, ਤੂੜੀ ਪਾ ਦੇਣੀ, ਆਪੀ ਨਾਲ ਖਾਣਾ, ਆਪੀ ਨਾਲ ਬਾਹਰ ਫਿਰਨਾ, ਆਪੀ ਅੰਦਰ ਚਲਾ ਜਾਣਾ। ਅੱਛਾ, ਅਭੀ ਯਾਨੀ ਕਿ ਇੰਨੀ ਮਿਹਨਤ ਨਹੀਂ, ਤੁਸੀਂ ਜਾਨਵਰ ਓਪਨ ਨਹੀਂ ਛੱਡੇ ਨੇ, ਖੁਦ ਹੀ ਖਾ ਲੈਂਦੇ ਨੇ, ਪਾਣੀ ਦਾ ਬੰਦੋਬਸਤ ਵੀ ਉਹ ਸਾਹਮਣੇ ਨਜ਼ਰ ਆ ਰਿਹਾ, ਯਾਨੀ ਜਦੋਂ ਦਿਲ ਕੀਤਾ ਪਾਣੀ ਪੀ ਲਿਆ, ਜਿਹਦਾ ਪਾਣੀ ਦੇ ਜ਼ਰੂਰ ਤੇ ਪਾਣੀ ਪੀਂਦੇ ਨੇ, ਜਿਹਨੂੰ ਜ਼ਰੂਰ ਤੇ ਅੰਦਰ ਬਹਿ ਜਾਂਦਾ, ਸ਼ਾਮ ਨੂੰ ਅਸੀਂ ਅੰਦਰ ਉਹ ਗੇਟ ਖੋਲ੍ਹ ਦੇਣਾ, ਸ਼ਾਮ ਤੋਂ ਬਾਅਦ ਇਹਨਾਂ ਨੇ ਆਪਣੇ ਆਪ ਹੀ ਆਟੋਮੈਟਿਕਲੀ ਅੰਦਰ ਚਲਾ ਜਾਣਾ, ਅਤੇ ਸੁਬਾਹ ਜਦੋਂ ਦਿਨ ਚੜ੍ਹਨਾ ਖਾਣਾ ਖੁਣਾ ਖਾ ਕੇ ਨਾ ਬਾਹਰ ਨਿਕਲ ਆਉਣਾ ਫਿਰ ਖੁੱਲ੍ਹੇ ਮੈਦਾਨ 'ਚ ਧੁੱਪ ਵਾਸਤੇ। ਅਤੇ ਆਈ ਸਾਹਿਬ, ਇਹਨਾਂ ਨੂੰ ਕੋਈ ਚਰਾਈ ਵੀ ਕਰਾਉਂਦੇ ਹੋ ਪਏ ਜਾਂ ਖੁਦ ਹੀ ਇਹਨਾਂ ਦੀ ਸੇਵਾ? ਚਰਾਈ ਨਹੀਂ ਕਰਦੇ, ਚਰਾਈ ਨਹੀਂ ਕਰਦੇ, ਚਰਾਈ ਪਹਿਲੇ ਸ਼ੁਰੂ 'ਚ ਕੀਤੀ ਸੀ ਅਸਾਂ, ਲੇਕਿਨ ਸਾਨੂੰ ਮਹਿਸੂਸ ਹੋਇਆ ਉਹਦੇ ਨਾਲ ਕਮਜ਼ੋਰੀ ਹੁੰਦੀ। ਅੱਛਾ, ਚਰਾਈ ਨਾਲ ਕਮਜ਼ੋਰੀ ਹੁੰਦੀ, ਇਸ ਵਾਸਤੇ ਇਹਨਾਂ ਨੂੰ ਬਾਹਰ ਨਹੀਂ ਫੇਰੀਦਾ, ਉਹ ਰੈਸ ਜਿਹੜਾ ਹੋ ਜਾਏ ਉਹ ਜ਼ਿਆਦਾ ਬਿਹਤਰ ਇਹਨਾਂ ਵਾਸਤੇ। ਆਈ ਸਾਹਿਬ, ਇਹ ਜਿਹੜਾ ਤੁਹਾਡਾ ਸ਼ੈੱਡ ਹੈ, ਇਹਦੀ ਲੰਬਾਈ ਅਤੇ ਚੌੜਾਈ ਕਿੰਨੀ ਹੈ? ਇਹਦੀ ਲੰਬਾਈ ਹੈ 81 ਫੁੱਟ ਅਤੇ ਅੰਦਰੋਂ ਚੌੜਾਈ ਇਹਦੀ 12.5 ਫੁੱਟ, ਅਤੇ ਤਕਰੀਬਨ ਇਹਦੇ 'ਚ 60 ਜਾਨਵਰ ਸਾਡੇ ਪਲ ਸਕਦੇ ਨੇ। ਪਲ ਸਕਦੇ ਨੇ, ਤੁਸੀਂ ਉਹ ਸਾਹਮਣੇ ਗਾਰਡਰ ਲਾ ਕੇ ਹੱਦਬੰਦੀ ਕੀਤੀ ਹੈ? ਪਰਲੀ ਸਾਈਡ 'ਤੇ ਸਿਰਫ ਤੁਸੀਂ ਜਾਨਵਰ ਰੱਖੇ ਨੇ, ਉਰਲੀ ਸਾਈਡ ਖਾਲੀ ਪਈ ਹੈ, ਰਾਤ ਉਹਦੇ ਚਲੇ ਜਾਂਦੇ ਨੇ।
ਇੱਥੇ ਹੱਥ ਬੰਨ ਕੇ ਪੂਰੇ ਦਿਨ ਵਾਸਤੇ ਬਾਹਰ ਇਹ ਆਪਣੀ ਖਿੜਦੇ ਤੁਰਦੇ ਜਦੋਂ ਦਿਲ ਕੀਤਾ ਖਾਣਾ ਚੱਲਿਆ ਪਾਣੀ ਵੱਲ ਚਲਾ ਜਾਂਦਾ ਪਾਣੀ ਦਾ ਹੌਸ ਬਣਾਇਆ ਸਾਹਮਣੇ ਤੁਸੀਂ ਇੱਟਾਂ ਲਾਈਆਂ ਨੇ ਇਹਨਾਂ ਨੂੰ ਕੱਚੀ ਜਗ੍ਹਾ 'ਤੇ ਨਹੀਂ ਬੰਨਦੇ ਕੱਚੀ ਜਗ੍ਹਾ ਬਾਹਰ ਹੈ ਅੱਛਾ ਕੱਚੀ ਜਗ੍ਹਾ ਇਸ ਤੋਂ ਬਾਹਰ ਹੈ ਸਾਡੀ ਜਿਹੜਾ ਦਿਨ ਦੇ ਵਾਸਤੇ ਇਹਨਾਂ ਨੇ ਉਹ ਮਹਿਸੂਸ ਕੀਤੀ ਹੈ ਉਹ ਸੁਬਹਾ ਜਿਹੜਾ ਖਾਣਾ ਛਾਣਾ ਖਾ ਕੇ ਜਿਹੜਾ ਚਲੇ ਜਾਂਦੇ ਨੇ ਬਾਹਰ ਪਾਣੀ ਛਾਣੀ ਪੀ ਕੇ ਬਾਹਰ ਚਲੇ ਜਾਂਦੇ ਨੇ ਉੱਥੇ ਰਹਿੰਦੇ ਨੇ ਤਕਰੀਬਨ ਨੇ 2 ਵਜੇ ਤੱਕ 2 ਵਜੇ ਤੋਂ ਬਾਅਦ ਦੁਬਾਰਾ ਇਹਨਾਂ ਨੂੰ ਪੱਠੇ ਪਾਈਦੇ ਨੇ ਫੀਡ ਪਾਈਦੀ ਫਿਰ ਅੰਦਰ ਆਉਂਦੇ ਨੇ ਭਾਈ ਸਾਹਿਬ ਸ਼ੈੱਡ ਹੁਣ ਹੀ ਬਣਾਇਆ ਜਾਂ ਪੁਰਾਣਾ ਬਣਿਆ ਨਹੀਂ ਇਹ ਸ਼ੈੱਡ ਨਵਾਂ ਬਣਾਇਆ ਇਹ ਸ਼ੈੱਡ 'ਤੇ ਕਿੰਨਾ ਖਰਚਾ ਆ ਗਿਆ ਸ਼ੈੱਡ ਤੋਂ ਤਕਰੀਬਨ 3.5 ਲੱਖ ਰੁਪਇਆ ਖਰਚਾ ਆਇਆ ਅੱਛਾ ਜੀ ਸਾਹਿਬ ਇੱਕ ਹੋਰ ਅਹਿਮ ਸਵਾਲ ਪੁੱਛਣ ਲੱਗਾ ਤੁਸੀਂ ਆਪਣੇ ਜਾਨਵਰ 3 ਮਹੀਨੇ ਰੱਖਣੇ ਨੇ ਰੋਜ਼ਾਨਾ ਦਾ ਤੁਸੀਂ ਖਰਚਾ ਦੱਸਿਆ 150 ਉਹ ਖਾਣ ਪੀਣ ਦਾ ਅਸੀਂ ਅਗਰ ਮਜ਼ਦੂਰੀ ਦਾ ਖਰਚਾ ਵੀ ਸ਼ਾਮਿਲ ਕਰ ਲਈਏ ਬਿਮਾਰੀਆਂ ਦਾ ਵੀ ਕਰ ਲਈਏ ਇੱਕ ਜਾਨਵਰ 'ਤੇ ਰੋਜ਼ਾਨਾ ਦਾ 200 ਖਰਚਾ ਲਾ ਲਓ ਮਹੀਨੇ ਦਾ 6,000 ਹੋ ਗਿਆ ਇੱਕ ਜਾਨਵਰ ਦਾ ਅਤੇ 3 ਮਹੀਨੇ ਦਾ 18,000 ਹੋ ਗਿਆ ਉਹ ਤੁਸੀਂ ਜਾਨਵਰ 19,000-20,000 ਦਾ ਲਿਆ 18,000 ਖਰਚਾ ਆ ਗਿਆ ਇੱਕ ਜਾਨਵਰ ਤੁਹਾਨੂੰ ਤਕਰੀਬਨ 3 ਮਹੀਨੇ 'ਚ 40,000 ਦਾ ਪੈ ਜਾਂਦਾ ਇਹ ਜਿਹੜਾ ਜਾਨਵਰ ਤੁਹਾਨੂੰ 40,000 ਦਾ ਪੈਂਦਾ ਹੈ 3 ਮਹੀਨੇ ਬਾਅਦ ਤੁਹਾਨੂੰ ਕਿੰਨੇ ਕੁ ਦਾ ਸੇਲ ਹੋਈ ਇਹਦਾ ਜਾਂ ਇੱਕ ਜਾਨਵਰ ਕਿੰਨੀ ਬੱਚਤ ਦੇਈ ਇਹਦਾ ਇਹ ਤਕਰੀਬਨ 60,000 50,000-60,000 ਦੇ ਦਰਮਿਆਨ ਸੇਲ ਹੋਏ ਤਾਂ ਸਾਨੂੰ ਬੱਚਤ ਹੁੰਦੀ ਹੈ ਅਤੇ ਫਿਰ ਇਹਦਾ ਫਾਇਦਾ ਕੁਛ ਸ਼ੈੱਡ ਦਾ ਵੀ ਸ਼ੈਡਿੰਗ ਦਾ ਵੀ ਫਾਰਮਿੰਗ ਦਾ ਵੀ 50,000-60,000 ਦਾ ਵੈਸੇ ਸੇਲ ਹੋਈ ਇਹਦਾ ਹੋ ਜਾਏਗਾ ਇਨਸ਼ਾਅੱਲਾ ਇਹ ਨਹੀਂ ਕੋਈ ਸਾਨੂੰ ਉਮੀਦ ਹੈ ਅੱਲਾਹ ਕਰੇ ਸਰ ਸੇਲ ਹੋਈਏ ਅਤੇ ਤੁਸੀਂ ਇਹਨਾਂ ਦਾ ਕੋਈ ਵਜ਼ਨ ਵਗੈਰਾ ਵੀ ਕਰਦੇ ਹੋ ਜਾਂ ਐਨ ਜੀ ਆਪਣੇ ਦਾ ਵਜ਼ਨ ਨਹੀਂ ਕੀਤਾ ਅਜੇ ਲਿਆਵਾਂ ਇਨਸ਼ਾਅੱਲਾ ਹੁਣ ਨੈਕਸਟ ਟਾਈਮ ਅਸੀਂ ਵਜ਼ਨ ਦਾ ਇੰਤਜ਼ਾਮ ਕਰਨੇ ਆ ਤਾਂ ਕਿ ਡੇਲੀ ਪ੍ਰੋਸੀਜਰ ਦੇ ਹਫ਼ਤੇ ਬਾਅਦ ਇਹਨਾਂ ਦਾ ਵਜ਼ਨ ਚੈੱਕ ਕੀਤਾ ਜਾਏ ਸਾਨੂੰ ਪਤਾ ਲੱਗਦਾ ਰਹੇ ਤੁਹਾਨੂੰ ਇਹ ਸਰ ਕੱਟੇ ਰੱਖਣ ਦਾ ਆਈਡੀਆ ਕਿੱਥੋਂ ਆਇਆ ਅੱਜ ਕੱਲ੍ਹ ਲੋਕ ਜ਼ਿਆਦਾ ਵੱਛੇ ਪਾਲਦੇ ਨੇ ਪਰ ਕੱਟਿਆਂ ਦਾ ਰੁਝਾਨ ਘੱਟ ਹੋ ਗਿਆ ਕੱਟਿਆਂ ਤੋਂ ਵੈਸੇ ਬੇਸਿਕਲੀ ਆਹ ਛੋਟੇ ਭਾਈ ਨੇ ਮੈਨੂੰ ਆਈਡੀਆ ਦਿੱਤਾ ਸੀ ਕਿ ਇਹ ਵੀ ਹੈ ਬੱਚਿਆਂ ਦਾ ਵੀ ਹਾਥੀ ਪ੍ਰੋਗਰਾਮ ਬੱਚਿਆਂ ਦਾ ਕੈਂਸਲ ਹੋ ਗਿਆ ਕਿਉਂਕਿ ਉਹ ਜਾਨਵਰ ਜੀ ਉਹਦੀ ਸੇਫਟੀ ਜ਼ਿਆਦਾ ਇੱਕ ਤਾਂ ਸਰਦੀ ਜੇ ਉਹਨੂੰ ਜ਼ਿਆਦਾ ਹਿਫਾਜ਼ਤ ਕਰਨੀ ਪੈਂਦੀ ਹੈ ਇਸ ਵਾਰ ਸਰਦੀ ਨੰਗਾ ਕੇ ਅਤੇ ਫਿਰ ਨੈਕਸਟ ਤੁਸੀਂ ਜਦ ਅਸੀਂ ਉਹ ਜਾਵਾਂਗੇ ਉਹਦੇ ਜਾਂ ਬੱਚਿਆਂ ਦਾ ਅੱਛਾ ਯਾਨੀ ਹੁਣ ਸਰਦੀਆਂ ਦਾ ਮੌਸਮ ਸਟਾਰਟ ਹੈ ਤੁਸੀਂ ਕੱਟੇ ਤਾਂ ਪਾਏ ਨੇ ਕਿ ਇਹਨਾਂ ਦੀ ਇਹ ਸੇਫਟੀ ਕੰਮ ਕਰਨੀ ਪਏਦੀ ਅਤੇ ਇਹਨਾਂ ਨੂੰ ਆਮ ਰੂਟੀਨ 'ਚ ਨਵਾਲਦੇ ਵੀ ਹੋ ਨਹੀਂ ਫਿਲਹਾਲ ਨਹੀਂ ਅਸੀਂ ਨਵਾਇਆ ਥੋੜ੍ਹਾ ਮੌਸਮ ਸੈੱਟ ਹੁੰਦਾ ਤਾਂ ਫਿਰ ਅਸੀਂ ਨਵਾ ਸਕਦੇ ਹਾਂ ਤੁਹਾਡੇ ਕੋਲ ਇਸ ਟਾਈਮ 32 ਜਾਨਵਰ ਨੇ ਕੁਛ ਜਾਨਵਰ ਵਜ਼ਨ ਘੱਟ ਗੇਨ ਕਰਦੇ ਨੇ ਜਾਂ ਬਿਲਕੁਲ ਨਹੀਂ ਕਰਦੇ ਉਹਨਾਂ ਦਾ ਕੀ ਕਰਦੇ ਹੋ ਫਿਰ ਫਿਲਹਾਲ ਤਾਂ ਅਸੀਂ ਕੋਈ ਚੈੱਕ ਨਹੀਂ ਕੀਤਾ ਦੁਬਾਰਾ ਲਈ ਕੋਈ ਇੰਤਜ਼ਾਮ ਕਰਨੇ ਨਾ ਚੈੱਕ ਫਿਰ ਅਸੀਂ ਸੈਪਰੇਟ ਕਰਾਂਗੇ ਇਹਨਾਂ ਨੂੰ ਤਾਂ ਕਿ ਜਿਹੜਾ ਵਜ਼ਨ ਨਹੀਂ ਕਰਦੇ ਉਹਨਾਂ ਨੂੰ ਸੈਪਰੇਟ ਕੀਤਾ ਜਿਹੜੇ ਵਜ਼ਨ ਕਰਦੇ ਨੇ ਉਹ ਉਹਨਾਂ ਨੂੰ ਵੱਖਰਾ ਕੀਤਾ ਜਾਏ ਫਰਕ ਮਹਿਸੂਸ ਹੋਵੇ ਸਾਨੂੰ ਇਸ ਮਕਸਦ ਵਾਸਤੇ ਕੋਈ ਕੰਡਾ ਲੈ ਕੇ ਆਓਦੇ ਕੰਡਾ ਲੈ ਆਉਂਦੇ ਇਨਸ਼ਾਅੱਲਾ ਭਾਈ ਸਾਹਿਬ ਜਨਾਬ ਤੁਹਾਡਾ ਬਹੁਤ ਸ਼ੁਕਰੀਆ ਤੁਸੀਂ ਬੜੀਆਂ ਕੀਮਤੀ ਅਤੇ ਅੱਛੀਆਂ ਗੱਲਾਂ ਦੱਸੀਆਂ ਨੇ ਆਹਰ 'ਤੇ ਪੁੱਛਣਾ ਚਾਹਾਂ ਤਾਂ ਅਗਰ ਕੋਈ ਭਰਾ ਤੁਹਾਡੇ ਕੋਲ ਜਾਨਵਰ ਖਰੀਦਣਾ ਚਾਹੁੰਦਾ ਜਾਂ ਕੱਟਾ ਫਾਰਮਿੰਗ ਦੇ ਮੁਤਲਕ ਕੋਈ ਮਾਲੂਮਾਤ ਹਾਸਲ ਕਰਨਾ ਚਾਹੁੰਦਾ ਤੁਹਾਡੇ ਨਾਲ ਰਾਬਤਾ ਕਰ ਸਕਦਾ ਬਿਲਕੁਲ ਇਨਸ਼ਾਅੱਲਾ ਰਾਬਤਾ ਕਰ ਸਕਦਾ ਅਸੀਂ ਹਰ ਤਰ੍ਹਾਂ ਦਾ ਤਾਮਨ ਕਰਾਂਗੇ ਇਹਦੇ 'ਚ ਕੋਈ ਮੁਸ਼ਕਲ ਨਹੀਂ ਹੈ ਜਦੋਂ ਮਰਜ਼ੀ ਆਏ ਤਾਮਨ ਹਾਜ਼ਰ ਹੈ ਠੀਕ ਹੈ ਭਾਈ ਸਾਹਿਬ ਆਪਣਾ ਮੋਬਾਈਲ ਨੰਬਰ ਬੋਲ ਦਿਓ ਮੇਰਾ ਮੋਬਾਈਲ ਨੰਬਰ ਦੇਖ ਲਓ ਸੀ 0310 ਜੀ 7317-454 0310-7317-454 454 ਜੀ ਭਾਈ ਸਾਹਿਬ ਬਹੁਤ ਸ਼ੁਕਰੀਆ ਅੱਲਾ ਹਾਫਿਜ਼